ਸਲੋਕ ਮਹੱਲਾ ਪੰਜਵਾਂ ਸਤਿਗੁਰ ਪੂਰੇ ਸੇਵਿਐ ਦੁਖਾਂ ਕਾ ਹੋਏ ਨਾਸ ਨਾਨਕ ਨਾਮ ਅਰਾਧੇ ਕਾਰਜ ਆਵੈ ਰਾਸ ਮਹੱਲਾ ਪੰਜਵਾਂ ਜੇ ਸਿਮਰਤ ਸੰਕਟ ਛੁਟੈ ਆਨੰਦ ਮੰਗਲ ਬਿਸਰਾਮ ਨਾਨਕ ਜਪਿਐ ਸਦਾ ਹਰ ਨਿਮਖ ਨੰ ਬਿਸਰੋ ਨਾਮ ਪਉੜੀ ਤਨ ਕੀ ਸ਼ੋਭਾ ਕਿਆ ਗਣੀ ਜਿੰਨੀ ਹਰ ਹਰ ਲੱਧਾ ਸਾਧਾ ਸ਼ਰਣੀ ਜੋ ਪਵੈ ਸੋ ਛੁੱਟੈ ਬੱਧਾ ਗੁਣ ਗਾਵੇ ਅਬਨਾਸੀ ਐ ਜੋਨ ਗਰਬ ਨਾ ਦੱਧਾ ਗੁਰ ਫੇਟਿਆ ਪਾਰ ਬ੍ਰਹਮ ਹਰ ਪੜ ਬੁਝ ਸਮਧਾ ਨਾਨਕ ਪਾਇਆ ਸੋ ਧਣੀ ਹਰ ਅਗਮ ਅਗਧਾ ਸ਼ਲੋਕ ਮਹਲਾ ਪੰਜਵਾਂ ਕਾਮ ਨ ਕਰੇ ਆਪਣਾ ਫਿਰੈ ਅਵਤਾਲੋਏ ਨਾਨਕ ਨਾਏ ਵਿਸਾਰਿਆ ਸੁਖ ਕਿਨੇਹਾ ਹੋਏ ਮਹਲਾ ਪੰਜਮਾ ਵਿਖੇ ਕੋੜ ਤਨ ਸਗਲ ਮਾਹੀ ਜਗਤ ਰਹੀ ਲਪਟਾਏ ਨਾਨਕ ਜਨ ਵਿਚਾਰਿਆ ਮਠਾਰ ਕਾ ਨਾਉ ਪੌੜੀ ਇਹ ਨਿਸ਼ਾਨੀ ਸਾਧਕੀ ਜਿਸ ਪੇਟ ਤਰੀਏ ਜਮ ਕੰਕਰ ਨੇੜ ਨਾ ਆਵਈ ਫਿਰ ਬੌੜ ਨ ਮਰੀਏ अवसागर संसार बिख सो पारो तरियै हर गुण गुफो मनमाल हर सब मल पर हरिऐ नानक प्रीतम मिल रहे पार ब्रह्म नर हरिऐ श्लोक माला 5वां नानक आए से परवान है जिन हर उठ्ठा चित गल अलप लालियां काम ना आवै मित माला 5वां ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ ਪੂਰਨ ਅਗੰਬਿ ਸਮਾਦ ਨਾਨਕ RAM ਨਾਮ ਧਨ ਕੀਤਾ ਪੂਰੇ ਗੁਰ ਪ੍ਰਸਾਦ ਪਉੜੀ ਤੋ ਨ ਚੱਲੇ ਖਸਮ ਨਾਲ ਲੱਭ ਮੋਹ ਵਿਗੁੱਤੇ ਕਰਤਬ ਕਰਨ ਭਲੇ ਰਿਆ ਮਦਮਾਇਆ ਸੁੱਤੇ ਫਿਰ ਫਿਰ ਜਉਣ ਪਵਾਈਨ ਜਮ ਮਾਰਗ ਮੁਤੇ ਕੀਤਾ ਪਾਇਨ ਆਪਣਾ ਦੁਖ ਸੇਤੀ ਜੁੱਤੇ ਨਾਨਕ ਨਾਏ ਵਿਸਾਰਿਆ ਸਭ ਮੰਦਿਰ ਉਤੇ ਸ਼ਲੋਕ ਮਾਲਾ ਪੰਜਵਾ ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ ਨਾਨਕ ਨਾਮ ਸਲਾਹਿਆ ਮਨ ਤਨ ਸ਼ੀਤਲ ਹੋਏ ਮਾਲਾ ਪੰਜਵਾ ਲਾਲਚ ਅਟਿਆ ਨਿਤ ਫਿਰੈ ਸਵਾਰਥ ਕਰੇ ਨਾ ਕੋਏ ਜਿਸ ਗੁਰ ਭੇਟੈ ਨਾਨਕਾ ਤੇਸ ਮਨ ਵਸਿਆ ਸੋਏ ਪੌੜੀ ਸੱਬੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ ਸਾਦਾ ਆਇਆ ਤਨ ਹਰ ਜਨਾ ਚਖ ਸਾਧਹੀ ਨਿੱਠਾ ਪਾਰ ਬ੍ਰਹਮ ਜਿਸ ਲਿਖਿਆ ਮਨ ਤੇ ਸੈਬ ਉੱਠਾ ਏਕ ਨਰੰਜਨ ਰਵ ਰਹਿਆ ਭਾਉ ਦੁਈਆ ਕੁੱਠਾ ਹਰ ਨਾਨਕ ਮੰਗੇ ਜੋੜ ਕਰ ਪ੍ਰਭ ਦੇਵੈ ਤੁਠਾ ਸ਼ਲੋਕ ਮਾਲਾ ਪੰਜਵਾਂ ਜਾ ਚੜੀ ਸਾਸਾਰ ਜੋ ਜਾ ਚੰਦਰੀ ਏ ਕੜੋ ਗਾਲਨੀ ਬਿਆ ਵਿਕਾਰ ਨਾਨਕ ਧਣੀ ਵਿਹੂਨੀਆ ਮਹਲਾ 5 ਨੀਂਜੇ ਵਿਧਾ ਮਨ ਪਛਾਣੂ ਵਿਰਲੋ ਥਿਓ ਜੋੜਨ ਹਾਰਾ ਸੰਤ ਨਾਨਕ ਪਾਦਰ ਪਦਰੋ ਪੌੜੀ ਸੋਈ ਸੇਵਹੁ ਜੀ ਅੜੇ ਦਾਤਾ ਬਖਸ਼ਿੰਦ ਕੈਲ ਵਿਖ ਸਭ ਬినాਸ਼ ਹੋਣ ਸਿਮਰਤ ਗੋਬਿੰਦ ਹਰ ਮਾਰਗ ਸਾਧੂ ਦੱਸਿਆ ਜਪਿਐ ਗੁਰਮੰਤ ਮਾਇਆ ਸਵਾਦ ਸਭ ਫਿੱਕਿਆ ਹਰਮਨ ਪਾਵੰਦ ਤਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ ਸਲੋਕ ਮਾਲਾ ਪੰਜਵਾਂ ਵਾਤ ਲਗੀ ਸਚੇ ਨਾਮ ਕੀ ਜੋ ਵੀ ਜੇ ਸੋ ਖਾਏ ਤਿਸੈ ਪ੍ਰਾਪਤ ਨਾਨਕਾ ਜਿਸਨੋਂ ਲਿਖਿਆ ਆਏ ਮਹੱਲਾ ਪੰਜਵਾਂ ਮੰਗਣਾ ਤਾਂ ਸੱਚ ਇੱਕ ਜਿਸ ਤੁਸ ਦੇਵੈ ਆਪ ਜਿਤ ਖਾਦੈ ਮਨ ਤ੍ਰਿਪਤੀਐ ਨਾਨਕ ਸਾਹਿਬ ਦਾਤ ਪੌੜੀ ਲਾਹਾ ਜਗ ਮੈਂ ਸੇਖਟੈਂ ਜਿਨ ਹਰ ਤਨ ਰਾਸ ਦੁਤਿਆ ਭਾਉ ਨਾ ਜਾਣਨੀ ਸੱਚੇ ਦੀ ਆਸ ਨਿਹਚਲੇ ਅਕਸਰੇ ਵਿਆਹ ਹੋਰ ਸਭ ਵਿਨਾਸ਼ ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ ਸ਼ਲੋਕ ਮਹਲਾ 5ਵਾਂ ਪਾਰ ਬ੍ਰਹਮ ਫਰਮਾਇ ਮੀ ਉਠਾ ਸਹਿਤ ਸੁਭਾਏ ਅਨ ਧਨ ਬਹੁਤ ਉਪਜਿਆ ਪ੍ਰਿਥਮੀ ਰੱਜੀ ਤਿਪਤ ਅਖਾਏ ਸਦਾ ਸਦਾ ਗੁਣ ਉਚਰੈ ਦੁਖ ਦਾਲਦ ਗਿਆ ਮਿਲਾਏ ਪੁਰਬ ਲਿਖਿਆ ਪਾਇਆ ਮਿਲਿਆ ਤਿਸੈ ਰਜਾਈ ਪਰਮੇਸ਼ਰ ਜੀ ਵਾਲਿਆ ਨਾਨਕ ਤਿਸੈ ਧਿਆਏ ਮਹਲਾ 5ਵਾਂ ਜੇਮਨ ਪਦ ਨਿਰਵਾਣ ਕੋ ਸਿਮਰੀਐ ਦੂਜੀ ਨਾਹੀ ਜਾਏ ਕਿਨ ਬਿਧ ਧੀਰੀਐ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ ਤਨ ਧਨ ਹੋਸੀ ਸ਼ਾਰ ਜਾਣੈ ਕੋਏ ਜਨ ਰੰਗ ਰੂਪ ਰਸ ਬਾਦ ਕੇ ਕਰੈ ਪ੍ਰਾਣੀਆਂ ਜਿਸ ਪੁਲਾਏ ਆਪ ਤਿਸ ਕਲ ਨਹੀਂ ਜਾਣਿਆ ਰਾਗ ਰਤੇ ਨਿਰਬਾਨ ਸੱਚਾ ਗਾਵਹੀ ਨਾਨਕ ਸ਼ਰਨ ਦਵਾਰ ਜੇ ਤੁਧ ਭਾਵਹੀ ਪੌੜੀ ਜੰਮਣ ਮਰਨ ਨ ਤਿੰਨ ਕਉ ਜੋ ਹਰ ਲੜ ਲਾਗੇ ਜੀਵਤ ਸੇ ਪ੍ਰਵਾਨ ਹੋਏ ਹਰ ਕੀਰਤਨ ਜਾਗੇ ਸਾਧ ਸੰਗ ਜਨ ਪਾਇਆ ਸੇਈ ਵਡਭਾਗੇ ਨਾਏ ਵਿਸਰਿਆ ਤ੍ਰਿਕ ਜੀਵਨਾ ਟੂਟੇ ਕਚ ਧਾਗੇ ਨਾਨਕ ਟੋੜ ਪੁਨੀਤ ਸਾਧ ਲਖ ਕੋਟ ਪਿਰਾਗੇ ਸ਼ਲੋਕ ਮਹੱਲਾ 5ਵਾਂ ਤਰਨ ਸੁਵੰਨੇ ਖਾੜ ਰਤਨ ਜੜਾਵੀ ਹਰ ਪ੍ਰੇਮ ਪੁਰਖ ਮਨ ਉਠਾ ਸੱਬੇ ਕਾਜ ਸੁਹਿਲ ੜੇ ਥੀਏ ਗੁਰੂ ਨਾਨਕ ਸਤਗੁਰ ਤੁਠਾ ਮਹੱਲਾ 5ਵਾਂ ਫਿਰਦੀ ਫਿਰਦੀ ਦਾ ਦਿਸ਼ਾ ਜਲ ਪਰਬਤ ਬਨ ਰਾਏ ਜਿੱਥੈ ਡਠਾ ਮਰਤ ਕੋ ਇੱਲ ਬੈਠੀ ਆਏ ਪਉੜੀ ਜਿਸ ਸਰਬ ਸੁਖਾਂ ਫਲ ਲੋੜੀਐ ਸੋ ਸੱਚ ਕਮਾਵਉ ਨੇੜੈ ਦੇਖਉ ਪਾਰ ਬ੍ਰਹਮ ਇਕ ਨਾਮ ਧਿਆਵਉ ਹੋਏ ਸਗਲ ਕੀ ਰੇਣਕਾ ਹਰ ਸੰਗ ਸਮਾਵਉ ਦੁਖ ਨਾ ਦੇਈ ਕਿਸੈ ਜੀ ਪਤਿ ਸਿਉ ਘਰ ਜਾਵਉ ਪਤਿਤ ਪੁਨੀਤ ਕਰਤਾ ਪੁਰਖ ਨਾਨਕ ਸੁਣਾਵਉ ਸ਼ਲੋਕ ਦੋਹਾ ਮਹਲਾ 5ਵਾਂ ਇਕ ਜਿਸਾ ਜਨਮੈਂ ਕੀਆ ਸਰਬ ਕਲਾ ਸਮਰਤ ਜੀਉ ਹਮਾਰਾ ਖੰਨੀਏ ਹਰ ਮੰਤਨ ਸੰਦੜੀ ਵਤ ਮਹੱਲਾ ਪੰਜਵਾ ਜੇਕਰ ਗਹਿ ਪਿਆਰੜੇ ਤਦ ਨਾ ਛੋਡਣਾ ਮੂਲ ਹਰ ਛੋਡਣ ਸੇ ਦੁਰਜਨਾ ਪੜੈ ਦੋਜ ਕੈ ਸੂਲ ਪੌੜੀ ਸਬ ਨਿਧਾਨ ਕਰ ਜਿਸ ਦਾ ਹਰ ਕਰੇ ਸੋ ਹੋਵੇ ਜਪ ਜਪ ਜੀਵੇ ਸੰਤ ਜਨ ਪਾਪ ਅਮਲ ਧੋਵੇ ਚਰਨ ਕਮਲ ਹਿਰਦੈ ਵਸੈ ਸੰਕਟ ਸਭ ਖੋਵੇ ਗੁਰਪੁਰਾ ਜਿਸ ਭੇਟੀਐ ਮਰ ਜਨਮ ਨ ਰੋਵੇ ਪ੍ਰਭ ਦਰਸ਼ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੇ ਸ਼ਲੋਕ ਡਖਣਾ ਮਹਲਾ 5ਵਾਂ ਹੋਰੀ ਪਰਮ ਵੰਜਾਏ ਪਰੀ ਮੁਹੱਬਤ ਹਿੱਕ ਤੂੰ ਜਿੱਥੋਂ ਵੰਜੇ ਜਾਏ ਤਿੱਥਾਂ ਮੌਜੂਦ ਸੋਏ ਮਾਲਾ ਪੰਜਵਾ ਚੜਕੇ ਘੋੜੜੇ ਕੁੰਦੇ ਪਕੜੈ ਖੁੰਡੀ ਦੀ ਖੇਡਾਰੀ ਹੰਸਾ ਸੇਤੀ ਚਿੱਤ ਉਲਾਸੈ ਕੁੱਕੜ ਦੀ ਓਡਾਰੀ ਪੌੜੀ ਨਰਸਨਾ ਉਚਰੇ ਹਰ ਸ਼ਰਵਣੀ ਸੁਣੇ ਸੋ ਉਧਰੇ ਮਿੱਤਾ ਹਰ ਜਸ ਲਿਖੈ ਲਾਏ ਭਾਵਨੀ ਸੇ ਹਸਤ ਪਵਿੱਤਾ 68 ਤੀਰਥ ਮੱਜਨਾ ਸਭ ਪੁੰਨ ਤਿਨ ਕੀਤਾ ਸੰਸਾਰ ਸਾਗਰ ਤੇ ਉਧਰੇ ਵਿਖਿਆਗੜ ਜਿਤਾ ਨਾਨਕ ਲੜ ਲਾਏ ਉਧਾਰਿਆਨ ਦਈ ਸੇਵ ਅਮਿਤਾ ਸ਼ਲੋਕ ਮਾਲਾ ਪੰਜਵਾਂ ਤੰਦੜੇ ਕੁਲਾ ਚੇਤਨਾ ਵਹਿ ਕੜੋ ਨਾਨਕ ਸੇਈ ਤਨ ਫੁਟੰਨ ਜਿਨਾ ਸਾਈਂ ਵਿਸਰੈ ਮਾਲਾ ਪੰਜਵਾ ਪ੍ਰੇਤੋਂ ਕੀ ਤੋਨ ਦੇਵਤਾ ਤਿਨ ਕਰਨਹਿ ਹਾਰੇ ਸੱਬੇ ਸਿੱਖ ਉਭਾਰਿਆਨ ਪ੍ਰਭ ਕਾਜ ਸਵਾਰੇ ਨਿੰਦਕ ਪਕੜ ਪਿਛਾੜਿਆਨ ਝੂਠੇ ਦਰਬਾਰੇ ਨਾਨਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ ਪੌੜੀ ਪ੍ਰਭ ਬੇਅੰਤ ਕਿਛ ਅੰਤ ਨਾਹੀਂ ਸਭ ਤਿਸੈ ਕਰਣਾ ਅਗੰਮ ਗੋਚਰ ਸਾਹਿਬੋ ਜੀਆ ਕਾ ਪਰਣਾ ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਣਾ ਮਿਹਰਮਾਨ ਬਖਸ਼ਿੰਦ ਆਪ ਜਬ ਸੱਚੇ ਤਰਣਾ ਜੋ ਤੁਧ ਪਹਾਵੇ ਸੋ ਭਲਾ ਨਾਨਕ ਦਾਸ ਸ਼ਰਣਾ ਸ਼ਲੋਕ ਮਾਲਾ ਪੰਜਵਾਂ ਤਿੰਨਾ ਭੁੱਖ ਨਾ ਕਾ ਰਹੀ ਜਿਸ ਦਾ ਪ੍ਰਭ ਹੈ ਸੋਏ ਨਾਨਕ ਚਰਨੀ ਲੱਗਿਆ ਉਧਰੈ ਸਭ ਕੋਏ ਮਾਲਾ ਪੰਜਵਾਂ ਜਾਚਕ ਮੰਗੇ ਨਿਤ ਨਾਮ ਸਾਹਿਬ ਕਰੇ ਕਬੂਲ ਨਾਨਕ ਪਰਮੇਸ਼ਰ ਜਜਮਾਨ ਤਿਸੈ ਭੁੱਖ ਨਾ ਮੂਲ ਪੌੜੀ ਮਨ ਰਤਾ ਗੋਵਿੰਦ ਸੰਗ ਸਚ ਪੋਜਨ ਜੋੜੇ प्रीत ਲੱਗੀ ਹਰ ਨਾਮ ਸਿਉ ਏ ਹਸਤੀ ਘੋੜੇ ਰਾਜ ਮਿਲ ਖੁਸ਼ੀਆਂ ਕਣੀ ਤਿਆਏ ਮੁਖ ਨਾ ਮੋੜੇ ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ ਨਾਨਕ ਮਨ ਤਨ ਚਾਉ ਇਹ ਨਿਤ ਪ੍ਰਭ ਕੋ ਲੋੜੇ ਰਾਗ ਗੌੜੀ ਭਗਤਾ ਕੀ ਬਾਣੀ ਏਕ ਓੰਕਾਰ ਸਤ ਨਾਮ ਕਰਤਾ ਪੁਰਖ ਗੁਰ ਪ੍ਰਸਾਦ ਗੌੜੀ ਗਵਾਰੇ ਰੀ ਸ਼੍ਰੀ ਕਬੀਰ ਜੀਓ ਕੇ ਚੌਪ ਦੇ 14 अब मोहे जलत राम जल पाया राम उदक तन जलत बुझाया रहाओ मन मारण कारण बन जाइये सो जल बिन भगवंत न पाईए जे पावक सुर नर है जारे राम उदक जन जलत उ बारे भव सागर सुख सागर माहि पीव रहे जल निकुटत नाहि कह कबीर पंचसारंग पानी ਨਾਮ ਉਦਕ ਮੇਰੀ ਤਿਖਾ ਬੁਝਾਨੀ ਗਉੜੀ ਕਬੀਰ ਜੀ ਮਧੋਜਲ ਕੀ ਪਿਆਸ ਨ ਜਾਏ ਜਲ ਮੈਂ ਅਗਨ ਉੱਠੀ ਅਦਕਾਏ ਰਹਾਉ ਤੂੰ ਜਲ નિਧ ਹਉ ਜਲ ਕਾਮੀਨ ਜਲ ਮੈਂ ਰਹਉ ਜਲੈਂ ਬਿਨਖੀਨ ਤੂੰ ਪਿੰਜਰ ਹਉ ਸੋਟਾ ਤੋੜ ਜੰਮਝਾਰ ਕਹਾ ਕਰੈ ਮੋਰ ਤੂੰ ਤਰਵਰ ਹਉ ਪੰਖੀ ਆਹੇ ਮੰਦ ਭਾਗੀ ਤੇਰੋ ਦਰਸ਼ਨ ਨਾਹੇ ਤੂੰ ਸਤਗੁਰ ਹਉ ਨੋ ਤਨ ਚੇਲਾ ਕਹਿ ਕਬੀਰ ਮਿਲ ਅੰਤ ਕੀ ਬੇਲਾ ਗਉੜੀ ਕਬੀਰ ਜੀ ਜਬ ਹਮ ਏਕੋ ਏਕਰ ਜਾਨਿਆ ਤਬ ਲੋਗਾ ਕਾਹੇ ਦੁਖ ਮੰਨਿਆ ਹਮ ਅਪਤ ਹੈ ਆਪਣੀ ਪਤ ਖੋਈ ਹਮਰੇ ਖੋਜ ਪਰਹੁ ਮਤ ਕੋਈ ਰਹਾਓ ਹਮੰਦੇ ਮੰਦੇ ਮਨ ਮਾਹੀ ਸਾਂਝ ਪਾਤ ਕਾਹੂ ਸਿਉ ਨਾਹੀ ਪਤ ਅਪਤਤਾ ਕੀ ਨਹੀਂ ਲਾਜ ਤਬ ਜਾਨੋਂਗੇ ਜਬ ਉਗਰੇ ਗੋਪਾਜ ਕਹੋ ਕਬੀਰ ਪਤ ਹਰ ਪ੍ਰਵਾਨ ਸਰਬ ਤਿਆਗ ਭਜ ਕੇਵਲ RAM ਗੌੜੀ ਕਬੀਰ ਜੀ ਨਗਨ ਫਿਰਤ ਜਾਓ ਪਾਈਏ ਜੋਗ ਬਨ ਕਾ ਮਿਰਗ ਮੁਕਤ ਸਭ ਹੋਗ ਕਿਆ ਨਾਂਗੇ ਕਿਆ ਬਾਧੇ ਚਾਮ ਜਬ ਨਹੀਂ ਚੀਨਸ ਆਤਮ RAM ਰਹਾਉ ਮੁੰਡਾ ਮੁੰਡਾਏ ਜੋ ਸਿੱਧ ਪਾਈ ਮੁਕਤੀ ਭੇਡ ਨ ਗਈਆਂ ਕਾਈ ਬਿੰਦ ਰੱਖ ਜਾਓ ਤਰੀਏ ਭਾਈ ਖੁਸਰੈ ਕਿਉਂ ਨਾ ਪਰਮਗਤ ਪਾਈ ਕਹੋ ਕਬੀਰ ਸੁਨੋ ਨਰ ਭਾਈ RAM ਨਾਮ ਬਿਨ ਕਿਨ ਗਤ ਪਾਈ ਗੌੜੀ ਕਬੀਰ ਜੀ ਸੰਧਿਆ ਪ੍ਰਾਤੀਸ਼ ਨਾਨ ਕਰਾਹੀ ਜਿਉ ਪੈ ਦਾ ਦੁਰ ਪਾਨੀ ਮਾਹੀ ਜੋ ਪੈ ਰਾਮ ਰਾਮ ਰਤ ਨਾਹੀ ਤੇ ਸਭ ਤਰਮ ਰਾਏ ਕਹਿ ਜਾਹੀ ਰਹਾਉ ਕਾਇਆ ਰਤ ਬਹੁ ਰੂਪ ਚਾਹੀ ਤਿਨ ਕੋ ਦਇਆ ਸੁਪਨੇ ਪੀ ਨਾਹੀ ਚਾਰ ਚਰਨ ਕਹੈ ਬਹੁ ਆਗਰ ਸਾਧੂ ਸੁਖ ਪਾਵੇਂ ਕਲ ਸਾਗਰ ਕਹੋ ਕਬੀਰ ਬਹੁ ਕਾਇ ਕਰੀਜੈ ਸਰਬਸ ਛੋੜ ਮਹਾਰਸ ਪੀਜੈ ਕਬੀਰ ਜੀ ਗੋੜੀ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ ਜਾ ਕਹਿ ਹਿਦੈ ਪਾਉ ਹੈ ਦੂਜਾ ਰੇ ਜਨ ਮਨ ਮਾਧੋ ਸਿਉ ਲਾਈਐ ਚਤੁਰਾਈ ਨਾ ਚਤੁਰ ਪੁਜ ਪਾਈਐ ਰਹਾਉ ਪਰ ਹਰ ਲੋਭ ਅਰ ਲੋਕਾਚਾਰ ਪਰ ਹਰ ਕਾਮ ਕ੍ਰੋਧ ਅਹੰਕਾਰ ਕਰਮ ਕਰਤ ਬੱਦੇ ਅਹਮੇਵ ਮਿਲ ਪਾਥਰ ਕੀ ਕਰਹੀ ਸੇਵ ਕਉ ਕਬੀਰ ਭਗਤ ਕਰ ਪਾਇਆ ਪੋਲੇ ਭਾਏ ਮਿਲੇ ਰਘੁਰਾਇਆ ਗੌੜੀ ਕਬੀਰ ਜੀ ਗਰਬਵਾਸ ਮੈਂ ਕੁੱਲ ਨਹੀਂ ਜਾਤੀ ਬ੍ਰਹਮ ਬਿੰਦ ਤੇ ਸਭ ਉਤਪਾਤੀ ਕਹੋ ਰੇ ਪੰਡਿਤ ਬਾਹਮਣ ਕਬ ਕੇ ਹੋਏ ਬਾਹਮਣ ਕਹਿ ਕਹਿ ਜਨਮ ਮਤ ਖੋਏ ਰਹਾਉ ਜਾਉ ਤੂੰ ਬ੍ਰਾਹਮਣ ਬ੍ਰਹਮਣੀ ਜਾਇਆ ਤੋ ਆ ਨੰਬਾਟ ਕਾਹੇ ਨਹੀਂ ਆਇਆ ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ ਹਮ ਕਤ ਲੋਹ ਤੁਮ ਕਤ ਦੂਧ ਕਉ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀयत ਹੈ ਹਮਾਰੈ ਗਾਉੜੀ ਕਬੀਰ ਜੀ ਅੰਧਕਾਰ ਸੁਖ ਬੈ ਨਾ ਸੋਈ ਹੈ ਰਾਜਾ ਰੰਕ ਦਉ ਮਿਲ ਰੋਈ ਹੈ ਜੋ ਪੈ ਰਸ ਨਾ RAM ਨਾ ਕਹਿਬੋ ਉਪਜਤ ਬਿਨ ਸਤ ਰੋਬਤ ਰਹਬੋ ਰਹਾਉ ਜਸ ਦੇਖੀਏ ਤਰਵਰ ਕੀ ਛਾਇਆ ਪ੍ਰਾਨ ਗਏ ਕੋ ਕਾਕੀ ਮਾਇਆ ਜਾਸ ਜੰਤੀ ਮਹਿ ਜੀਓ ਸਮਾਨਾ ਮੋਏ ਮਰਮ ਕੋ ਕਾ ਕਰ ਜਾਨਾ ਹੰਸਾ ਸਰਵਰ ਕਾਲ ਸ਼ੀਰ ਰਾਮ ਰਸਾਇਨ ਪੀਓ ਰੇ ਕਬੀਰ ਗਉੜੀ ਕਬੀਰ ਜੀ ਜੋਤ ਕੀ ਜਾਤ ਜਾਤ ਕੀ ਜੋਤੀ ਤਿਤ ਲਾਗੇ ਕੰਚੂਆ ਫਲ ਮੋਤੀ ਕਵਨ ਸੁ ਘਰ ਜੋ ਨਿਰਪੋ ਕਹੀਐ ਪਉ ਪਜ ਜਾਏ ਅਪੈ ਹੋਏ ਰਹੀਐ ਰਹਾਉ ਤਾਟ ਤੀਰਥ ਨਹੀਂ ਮਨ ਪਤੀ ਆਏ ਚਾਰ ਅਚਾਰ ਰਹੇ ਉਰਝਾਏ ਪਾਪੁਨ ਦੋਇ ਇਕ ਸਮਾਨ ਨਿਜ ਘਰ ਪਾਰਸ ਤਜੋ ਗੁਨ ਆਨ ਕਬੀਰ ਨਿਰਗੁਣ ਨਾਮ ਨਾਰੋਸ ਇਸ ਪਰਚਾਏ ਪਰ ਚਰਹੋ ਈਸ ਗੌੜੀ ਕਬੀਰ ਜੀ ਜੋ ਜਨ ਪਰਮਿਤ ਪਰਮਨ ਜਾਨਾ ਬਾਤ ਨਹੀਂ ਬੈਕੁੰਠ ਸਮਾਨਾ ਨਾ ਜਾਨਾ ਬੈਕੁੰਠ ਕਾਹੀ ਜਾਨ ਜਾਨ ਸਭ ਕਹੈ ਤਹਾਂ ਹੀ ਰਹਾਉ ਕਹਿਨ ਕਹਾਵ ਨਾ ਪਤੀਈ ਹੈ ਤਉ ਮਨ ਮਨ ਜਾਤੇ ਹਉ ਮੈਂ ਜਈ ਹੈ ਜਬ ਲਗ ਮਨ ਬੈਕੁੰਠ ਕੀ ਆਸ ਤਬ ਲਗ ਹੋਏ ਨਹੀਂ ਚਰਨ ਨਿਵਾਸ ਕਉ ਕਬੀਰ ਇਹ ਕਹੀਐ ਕਾਹੇ ਸਾਧ ਸੰਗਤ ਬੈਕੁੰਠੈ ਆਹੇ ਗੌੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ ਨੈਣਾ ਦੇਖਤ ਇਹ ਜਗ ਜਾਈ ਲਾਜ ਨਾ ਮਰੋ ਕਹੋ ਕਰ ਮੇਰਾ ਅੰਤ ਕੀ ਬਾਰ ਨਹੀਂ ਕਛ ਤੇਰਾ ਰਹਾਉ ਅਨੇਕ ਯਤਨ ਕਰ ਕਾਇਆ ਪਾਲੀ ਮਰਤੀ ਬਾਰ ਅਗਨ ਸੰਗ ਜਾਲੀ ਚੋਆ ਚੰਦਨ ਮਰਦਨ ਅੰਗਾ ਸੋਤਨ ਜਲੇ ਕਾਠ ਕੈ ਸੰਗਾ ਕਉ ਕਬੀਰ ਸੁਨੋ ਰੇ ਗੁਨੀਆ ਬਿਨ ਸਹਿ ਗੋ ਰੂਪ ਦੇਖੈ ਸਭ ਦੁਨੀਆ ਗੋਰੀ ਕਬੀਰ ਜੀ ਅਵਰ ਮੋਏ ਕਿਆ ਸੋਕ ਕਰੀ ਜੈ ਤੋ ਕੀ ਜੈ ਜੋ ਆਪਨ ਜੀਜੈ ਮੈਂ ਨਾ ਮਰੂੰ ਮਰਬੋ ਸੰਸਾਰਾ ਅਬ ਮੋਹੇ ਮਿਲਿਓ ਹੈ ਜੀ ਆਵਨ ਹਾਰਾ ਰਹਾਉ ਯਾ ਦੇਹੀ ਪਰਮਲ ਮੈਂ ਕੰਦਾ ਤਾਸੁਕ ਬਿਸਰੇ ਪਰਮਾਨੰਦਾ ਕੋਟਾ ਏਕ ਪੰਜ ਪਨਹਾਰੀ ਟੂਟੀ ਲਾਜ ਪਰੈ ਮਤ ਹਾਰੀ ਕਉ ਕਬੀਰ ਇਕ ਬੁੱਧ ਵਿਚਾਰੀ ਨਾ ਓ ਕੋਟਾ ਨਾ ਪਨਿਹਾਰੀ ਗਉੜੀ ਕਬੀਰ ਜੀ ਅਸਥਾਵਰ ਜੰਗਮ ਕੀਟ ਪਤੰਗਾ ਅਨੇਕ ਜਨਮ ਕੀਏ ਬਹੁਰੰਗਾ ਐਸੇ ਕਰ ਹਮ ਬਹੁਤ ਬਸਾਏ ਜਬ ਹਮ RAM ਗਰਭ ਹੋਏ ਆਏ ਰਹਾਉ ਜੋਗੀ ਜਤੀ ਤਪੀ ਬ੍ਰੰਚਾਰੀ ਕਬਹ ਹੂੰ ਰਾਜਾ ਸ਼ਤਰਪਤ ਕਬਹ ਹੂੰ ਪੇਖਾਰੀ ਸਾਖਤ ਮਰੈ ਸੰਤ ਸਭ ਜੀਵੈ ਰਾਮ ਰਸਾਇਣ ਰਸਨਾ ਪੀਵੈ ਕਹੋ ਕਬੀਰ ਪ੍ਰਭ ਕਿਰਪਾ ਕੀਜੈ ਹਾਰ ਪਰੇ ਅਪੂਰਾ ਦੀਜੈ ਗੌੜੀ ਕਬੀਰ ਜੀ ਕੀ ਨਾਲ ਰਲਾਇ ਲਿਖਿਆ ਮਹੱਲਾ ਪੰਜਵਾਂ ਐਸੋ ਅਚਰਜ ਦੇਖਿਓ ਕਬੀਰ ਦਧ ਕੈ ਭੋਲੇ ਬਿਰੋਲੇ ਨੀਰ ਰਹਾਉ ਹਰੇ ਅੰਗੂਰੀ ਗਧਾ ਚਰੈ ਨਿਤ ਉਠ ਹਾਸੈ ਹੀਂ ਗੈ ਮਰੈ ਮਾਤਾ ਭੈંਸਾ ਅਮੂਹਾ ਜਾਏ ਕੁਦਕੁਦ ਚਰੈ ਰਸਾ ਤਲ ਪਾਏ ਕਉ ਕਬੀਰ ਪ੍ਰਗਟ ਪਈ ਖੇਡ ਲੈ ਲੈ ਕੋ ਚੁੰਗੇ ਨਿਤ ਭੇਡ RAM ਰਮਤ ਮਤ ਪ੍ਰਗਟਿ ਆਈ ਕਉ ਕਬੀਰ ਗੁਰ ਸੋਝੀ ਪਾਈ ਗਉੜੀ ਕਬੀਰ ਜੀ ਪੰਚ ਭਦੇ ਜੋ ਜਲ ਛੋੜ ਬਾਹਰ ਪਿਉ ਮੀਨਾ ਪੁਰਬ ਜਨਮ ਹੋ ਤਪ ਕਾ ਹੀਨਾ ਆਪ ਕਹੋ ਰਾਮ ਕਵਨ ਗਤ ਮੋਰੀ ਤਜੀ ਲੈ ਬਨਾਰਸ ਮਤ ਪਈ ਥੋਰੀ ਰਹਾਉ ਸਗਲ ਜਨਮ ਸ਼ਿਵਪੁਰੀ ਗਵਾਇਆ ਮਰਤੀ ਬਾਰ ਮਗਹਰ ਉਠ ਆਇਆ ਬਹੁਤ ਬਰਸ ਤਪ ਕੀਆ ਕਾਸ਼ੀ ਮਰਨ ਭਇਆ ਮਗਹਰ ਕੀ 바ਸੀ ਕਾਸ਼ੀ ਮਗਹਰ ਸੰਬਿਚਾਰੀ ਓਛੀ ਭਗਤ ਕੈਸੇ ਉਤਰ ਸਪਾਰੀ ਕਹੋ ਗੁਰ ਗੱਜ ਸ਼ਿਵ ਸਭ ਕੋ ਜਾਣੈ ਮੂਆ ਕਬੀਰ ਰਮਤਿ శ్రీ ਰਾਮੈ ਗੌੜੀ ਕਬੀਰ ਜੀ ਚੋਆ ਚੰਦਨ ਮਰਦਨ ਅੰਗਾ ਸੋਤਨ ਜਲੇ ਕਾਠ ਕੈ ਸੰਗਾ ਇਸ ਤਨ ਤਨ ਕੀ ਕਮਨ ਬਡਾਈ ਤਰਣ ਪਰੈ ਉਰਵਾਰ ਨ ਜਾਈ ਰਹਾਉ ਰਾਤ ਜੇ ਸੋਵੈ ਦਿਨ ਕਰੈ ਕਾਮ ਇਕ ਖਿੰਨ ਲਹਿਨਾ ਹਰ ਕੋ ਨਾਮ ਹਾਥ ਤਾ ਡੋਰ ਮੁਖਾਇ ਉਤਮੋਰ ਮਰਤੀ ਬਾਰ ਕਸਬਾ ਧਿਓ ਚੋਰ ਗੁਣ ਮਤ ਰਸ ਰਸ ਹਰ ਗੁਣ ਗਾਵੇ ਰਾਮੈ ਰਾਮ ਰਮਤ ਸੁਖ ਪਾਵੇ ਕਿਰਪਾ ਕਰਕੇ ਨਾਮ ਦਿਰੜਾਈ ਹਰ ਹਰ ਬਾ ਸੁਗੰਧ ਬਸਾਈ ਕਹਿਤ ਕਬੀਰ ਚੇਤਰੇ ਅੰਧਾ ਸਤਿ ਰਾਮ ਝੂਠਾ ਸਭ ਧੰਦਾ ਗੌੜੀ ਕਬੀਰ ਜੀ ਤੀ ਪਦੇ ਚਾਰ ਤੁਕੇ ਜਮਤੇ ਉਲਟ ਪਏ ਹੈ ਰਾਮ ਦੁਖ ਬਿਨ ਸੇ ਸੋਕਿਓ ਬਿਸ਼ਰਾਮ ਬੈਰੀ ਉਲਟ ਪਏ ਹੈ ਮੀਤਾ ਸਾਕਤ ਉਲਟ ਸੁਜਨ ਪਏ ਚੀਤਾ ਆਬ ਮੋਹੇ ਸਰਬ ਕੁਸ਼ਲ ਕਰਮਾਨਿਆ ਸ਼ਾਂਤ ਭਈ ਜਬ ਗੋਬਿੰਦ ਜਾਨਿਆ ਰਹਾਉ ਤਨ ਮੈਂ ਹੋਤੀ ਕੋਟ ਉਪਾਧ ਉਲਟ ਭਈ ਸੁਖ ਸਹਿਤ ਸਮਾਧ ਆਪਸ਼ਨ ਆਪੈ ਆਪ ਰੋਗ ਨ ਬਿਆਪੈ ਤੀਨੋਂ ਤਾਪ ਆਪ ਮਨ ਉਲਟ ਸਨਾਤਨ ਹੁਆ ਤਬ ਜਾਣਿਆ ਜਬ ਜੀਵਤ ਮੂਆ ਕਹੋ ਕਬੀਰ ਸੁਖ ਸਹਿਤ ਸਮਾਵੂ ਆਪ ਨ ਡਰੂ ਨਾ ਅਵਰ ਡਰਾਵੂ ਗੌੜੀ ਕਬੀਰ ਜੀ ਪਿੰਡ ਮੂਹਿ ਜਿਓ ਕਹਿ ਘਰ ਜਾਤਾ ਸ਼ਬਦ ਅਤੀਤ ਅਨਾਹਦ ਰਤਾ ਜੇ ਨਾਮ ਜਾਨਿਆ ਤਿਨੈ ਪਛਾਨਿਆ ਜਿਉ ਗੁੰਗੇ ਛਾ ਕਰਮਨ ਮੰਨਿਆ ਐਸਾ ਗਿਆਨ ਕਥੈ ਬਨਵਾਰੀ ਮਨ ਰੇ ਪਵਨ ਅੰਡ੍ਰਿੜ ਸੁਖਮਨ ਨਾਰੀ ਰਹਾਉ ਸੋਗੁਰ ਕਰਹੁ ਜੇ ਬਹੁਰ ਨ ਕਰਨਾ ਸੋ ਪਦ ਰਵੋ ਜੇ ਬਹੁਰ ਨ ਰਵਨਾ ਸੋ ਧਿਆਨ ਤਰੋ ਜੇ ਬਹੁਰ ਨ ਤਰਨਾ ਐਸੇ ਮਰੋ ਜੇ ਬਹੁਰ ਨ ਮਰਨਾ ਉਲਟੀ ਗੰਗਾ ਜਮਨ ਮਿਲਾਵੋ ਬਿਨ ਜਲ ਸੰਗਮ ਮਨ ਮਹਿਨਾਵੋ ਲੋਚਾ ਸੰਸਰ ਇਹ ਬਿਵਹਾਰਾ ਤਤ ਵਿਚਾਰ ਕਿਆ ਅਵਰ ਵਿਚਾਰਾ ਆਪ ਤੇਜ ਬਾਏ ਪ੍ਰਿਥਵੀ ਆਕਾਸ਼ਾ ਐਸੀ ਰਹਤ ਰਹੂੰ ਹਰ ਪਾਸਾ ਕਹਿ ਕਬੀਰ ਨਿਰੰਜਨ ਧਾਵੂ ਤਿਤ ਘਰ ਜਾਉ ਜੇ ਬਹਰ ਨਾ ਆਵਉ ਗੌੜੀ ਕਬੀਰ ਜੀ ਤਿਪ ਦੇ ਕੰਚਨ ਸਿਉ ਪਾਈਐ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਲ ਅਬ ਮੋਹਿ ਰਾਮ ਆਪਣਾ ਕਰ ਜਾਣਿਆ ਸਹਿਜ ਸੁਭਾਏ ਮੇਰਾ ਮਨ ਮਾਨਿਆ ਰਹਾਉ ब्रह्मै कथ कथ अंत न पाया राम भगत बैठे घर आया कौ कबीर चंचल मत त्यागी ਕੇਵਲ ਰਾਮ ਭਗਤ ਨਿਜ ਭਾਗੀ ਗਾਉੜੀ ਕਬੀਰ ਜੀ ਜੇ ਮਰਨੈ ਸਭ ਜਗਤ ਤਰਾਸਿਆ ਸੋ ਮਰਨ ਨਾ ਗੁਰ ਸ਼ਬਦ ਪ੍ਰਗਾਸਿਆ ਅਬ ਕੈਸੇ ਮਰੂੰ ਮਰਨ ਮਨ ਮੰਨਿਆ ਮਰ ਮਰ ਜਾਤੇ ਜਨ ਰਾਮ ਨਾ ਜਾਣਿਆ ਰਹਾਉ ਮਰਨਾ ਮਰਨ ਕਹੈ ਸਭ ਕੋਈ ਸਹਜੇ ਮਰੈ ਅਮਰ ਹੋਏ ਸੋਈ ਕਹੋ ਕਬੀਰ ਮਨ ਭਇਆ ਅਨੰਦਾ ਗਿਆ ਪਰਮ ਰਹਿਆ ਪਰਮਾਨੰਦਾ ਗਉੜੀ ਕਬੀਰ ਜੀ ਕਤ ਨਹੀਂ ਠੋਰ ਮੂਲ ਕਤ ਲਾਵੋ ਖੋਜ ਤਨ ਮੈਂ ਠੋਰ ਨ ਪਾਵੂੰ ਲਾਗੀ ਹੋਏ ਸੁਜਾਨੈ ਪੀਰ ਰਾਮ ਭਗਤ ਅਨਿਆ ਲੈ ਤੀ ਰਹਾਉ ਇਕ ਭਾਏ ਦੇਖੋ ਸਭ ਨਾਰੀ ਕਿਆ ਜਾਣੂ ਸਹਿ ਕੌਣ ਪਿਆਰੀ ਕਹ ਕਬੀਰ ਜਾ ਕੈ ਮਸਤਕ ਭਾਗ ਸਭ ਪਰਹਰ ਤਾਕੋ ਮਿਲੈ ਸੁਹਾਗ ਗਉੜੀ ਕਬੀਰ ਜੀ ਜਾ ਕੈ ਹਰਸਾ ਠਾਕੁਰ ਪਾਈ ਮੁਕਤ ਅਨੰਤ ਪੁਕਾਰਨ ਜਾਈ ਅਬ ਕੋਹ RAM ਪਰੋਸਾ ਤੋਰਾ ਤਬ ਕਾਹੋਂ ਕਾ ਕਵਨ ਨ ਹੋ ਰਹਾ ਰਹਾਓ ਤਿੰਨ ਲੋਕ ਜਾ ਕਹਿ ਹੈ ਭਾਰ ਸੁ ਕਾਹੇ ਨਾ ਕਰੈ ਪ੍ਰਤਪਾਰ ਕਉ ਕਬੀਰ ਇਕ ਬੁੱਧ ਵਿਚਾਰੀ ਕਿਆ ਬਸ ਜੋ ਬਿਖਦੇ ਮਹਤਾਰੀ ਗਉੜੀ ਕਬੀਰ ਜੀ ਬਿਨ ਸਤ ਸਤੀ ਹੋਏ ਕੈਸੇ ਨਾਰ ਪੰਡਿਤ ਦੇਖੋ ਹਿਰਦੈ ਵਿਚਾਰ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਜਬ ਲਗ ਰਸ ਤਬ ਲਗ ਨਹੀਂ ਨੇ ਰਹਾਉ ਸ਼ਾਹਨ ਸਤ ਕਰੈ ਜੀ ਆਪਣੇ ਸੋ ਰਮਈਏ ਕੋ ਮਿਲੈ ਨ ਸੁਪਨੇ ਤਨ ਮਨ ਧਨ ਗ੍ਰਹਿ ਸੌਪ ਸ਼ਰੀਰ ਸੋਈ ਸੁਹਾਗਨ ਕਹੈ ਕਬੀਰ ਗੌੜੀ ਕਬੀਰ ਜੀ ਵਿਖਿਆ ਬਿਆਪਿਆ ਸਗਲ ਸੰਸਾਰ ਵਿਖਿਆ ਲੈ ਡੂਬੀ ਪਰਵਾਰ ਰੇ ਨਰ ਨਾਮ ਚੌੜ ਕਤਬੋੜੀ ਹਰ ਸਿਓ ਤੋੜ ਵਿਖਿਆ ਸੰਗ ਜੋੜੀ ਰਹਾਉ ਸੁਰਨਰ ਦਾਧੇ ਲਾਗੀ ਆਗ ਨਿਕਟ ਨੀਰ ਪਾਸ਼ ਪੀਵਸਨਾ ਝਾਗ ਚੇਤਤ ਚੇਤਤ ਨਿਕਸਿਓ ਨੀਰ ਸੋ ਜਲ ਨਿਰਮਲ ਕਥਤ ਕਬੀਰ ਗਉੜੀ ਕਬੀਰ ਜੀ ਜੇ ਕੁਲ ਪੂਤਨਾ ਗਿਆਨ ਵਿਚਾਰੀ विधवा कसना पई महतारी जन राम भक्त न साधी जन्मत कसना मोह अपराधी रहाओ मुचमुच गर्व गए कीन बचया बुड्ढ पुज रूप जीवे जग मझिया कहो कबीर जैसे सुंदर स्वरूप नाम बिना जैसे कुबजक रूप ਗੌੜੀ ਕਬੀਰ ਜੀ ਜੋ ਜਨ ਲੈ ਖਸਮ ਕਾ ਨਾਉ ਤਿਨ ਕੈ ਸਦ ਬਲਿਹਾਰੈ ਜਾਉ ਸੋ ਨਿਰਮਲ ਨਿਰਮਲ ਹਰ ਗੁਣ ਗਾਵੇ ਸੋ ਪਹਾਈ ਮੇਰੇ ਮਨ ਭਾਵੇ ਰਹਾਉ ਜੇ ਕਟ ਰਾਮ ਰਹਾ ਪਰਪੂਰ ਤਿਨ ਕੀ ਪਗ ਪੰਕਜ ਹਮ ਤੂਰ ਜਾਤ ਜੁਲਾਹਾ ਮਤ ਕਾ ਤੀਰ ਸਹਿ ਸਹਿਜ ਗੁਣ ਰਮੈ ਕਬੀਰ ਗੌੜੀ ਕਬੀਰ ਜੀ ਗਗਨ ਰਸਾਲ ਚੁਐ ਮੇਰੀ ਬਾਠੀ ਸੰਚ ਮਹਾਰਸ ਤਨ ਪਿਆ ਕਾਠੀ ਉਹ ਆ ਕੋ ਕਹੀਐ ਸਹਿਜ ਮਤਵਾਰਾ ਪੀਵਤ ਰਾਮ ਰਸ ਗਿਆਨ ਵਿਚਾਰਾ ਰਹਾਉ ਸਹਿਜ ਕਲਾਲਨ ਜੋ ਮਿਲ ਆਈ ਆਨੰਦ ਮਾਤੇ ਅਨੰਦਨ ਜਾਈ ਚੀਨਤ ਚੀਤ ਨਿਰੰਜਨ ਲਾਇਆ ਕਹ ਕਬੀਰ ਤਉ ਅਨ ਪਉ ਪਾਇਆ ਗਉੜੀ ਕਬੀਰ ਜੀ ਮਨ ਕਾ ਸੁਭਾਵ ਮਨੈ ਵਿਆਪੀ ਮਨੈ ਮਾਰ ਕਮਨ ਸਿਧ ਥਾਪੀ ਕਮਨ ਸੁਮਨ ਜੋ ਮਨ ਮਾਰੇ ਮਨ ਕੋ ਮਾਰ ਕਹੋ ਕਿਸ ਤਾਰੈ ਰਹਾਉ ਮਨ ਅੰਤਰ ਬੋਲੈ ਸਭ ਕੋਈ ਮਨ ਮਾਰੇ ਬਿਨ ਭਗਤ ਨ ਹੋਈ ਕਹ ਕਬੀਰ ਜੋ ਜਾਣੈ ਪਿਉ ਮਨ ਮਧ ਸੂਦਨ ਤ੍ਰਿ ਪਮਨ ਦੇਉ ਗਉੜੀ ਕਬੀਰ ਜੀ ਉਏ ਜੋ ਦੀਸੈ ਅੰਬਰ ਤਾਰੇ ਕਿਨੋਏ ਚੀਤੇ ਚੀਤਨ ਹਾਰੇ ਕਹੋਰੇ ਪੰਡਿਤ ਅੰਬਰ ਕਾ ਸੋ ਲਾਗਾ ਬੂਝੈ ਬੂਝਨ ਹਾਰ ਸੁਭਾਗਾ ਰਹਾਉ ਸੂਰਜ ਚੰਦ ਕਰੈ ਉਜਿਆਰਾ ਸਭ ਮੈਂ ਬਸਰਿਆ ਬ੍ਰਹਮ ਪਸਾਰਾ ਕਉ ਕਬੀਰ ਜਾਣੈਗਾ ਸੋਏ ਹਿਰਦੈ RAM ਮੁਖ ਰਾਮੈ ਹੋਏ ਗਉੜੀ ਕਬੀਰ ਜੀ ਬੇਦ ਕੀ ਪੁੱਤਰੀ ਸਿਮਰਤ ਭਾਈ ਸੰਕਲ ਜੇਬਰੀ ਲਹਿ ਆਈ ਆਪਨ ਨਗਰ ਆਪ ਤੇ ਬੰਧਿਆ ਮੋ ਕਹਿ ਫਾਦ ਕਾਲ ਸਰ ਸੰਧਿਆ ਰਹਾਉ ਕਟੀ ਨਾ ਕਟੇ ਟੂਟ ਨਾ ਜਾਈ ਸਾ ਸਾਪਨ ਹੋਏ ਜਗ ਕੋ ਖਾਈ ਹਮ ਦੇਖਤ ਜਿਨ ਸਭ ਜਗ ਲੂਟਿਆ ਕਹੋ ਕਬੀਰ ਮੈਂ RAM ਕਹਿ ਛੂਟਿਆ ਗੌੜੀ ਕਬੀਰ ਜੀ ਦੇਵ ਮੁਹਾਰ ਲਗਾਮ ਪਹਿਰਾਵੂ ਸਗਲ ਤਾਂ ਜੀਨ ਗਗਨ ਦੋ ਰਾਵੂ ਆਪਣੇ ਵਿਚਾਰ ਸਵਾਰੀ ਕੀਜੈ ਸਹਿਜ ਕਹਿ ਪਾਵੜੈ ਪਗ ਧਰ ਲੀਜੈ ਰਹਾਵ ਚਲ ਰੇ ਬੈਕੁੰਠ ਤੁਜੈ ਲੈ ਤਾਰੂ हिਚੈ ਤਾਂ ਪ੍ਰੇਮ ਕਚਾ ਬੁਖਮਾਰੂ ਕਹਿਤ ਕਬੀਰ ਭਲੇ ਸਵਾਰਾ ਬੇਤ ਕ ਤੇਵਤੇ ਰਹਿ ਨਿਰਾਰਾ ਗਉੜੀ ਕਬੀਰ ਜੀ ਜੇ ਮੁਖ ਪੰਚੋ ਅੰਮ੍ਰਿਤ ਖਾਏ ਤਹਿ ਮੁਖ ਦੇਖਤ ਲੋਕਟ ਲਾਏ ਇਕ ਦੁਖ ਰਾਮ ਰਾਏ ਕਾਟ ਹੁ ਮੇਰਾ ਅਗਨ ਦਹਿ ਅਰ ਗਰਭ ਸੇਰਾ ਰਹਾਉ ਕਾਇਆ ਬਿਗੂਤੀ ਬਹੁ ਵਿਦ ਪਹਤੀ ਕੋ ਜਾਰੇ ਕੋ ਗਡਲੇ ਮਾਟੀ ਕਉਕ ਬੀਰ ਹਰ ਚਰਨ ਦਿਖਾਵਹੁ ਪਾਛੈ ਤੇ ਜਮ ਕਿਉ ਨਾ ਪਠਾਵਹੁ ਗਉੜੀ ਕਬੀਰ ਜੀ ਆਪੇ ਪਾਵਕ ਆਪੇ ਪਵਨਾ ਜਾਰੈ ਖਸਮਤਾ ਰਾਖੈ ਕਵਨਾ RAM ਜਪਤ ਤਨ ਜਰ ਕੀ ਨ ਜਾਏ RAM ਨਾਮ ਚਿਤ ਰਹਾ ਸਮਾਏ ਰਹਾਉ ਕਾ ਕੋ ਜਰੈ ਕਾਹੇ ਹੋਏ ਹਾਨ ਨਟਵਟ ਖੇਲੈ ਸਾਰੰਗ ਪਾਨ ਕਹੋ ਕਬੀਰ ਅੱਖਰ ਦੋਇ ਭਾਖ ਹੋਏਗਾ ਖਸਮ ਤਾ ਲੇਗਾ ਰਾਖ ਗਉੜੀ ਕਬੀਰ ਜੀ ਧੋਪ ਦੇ ਨਾ ਮੈਂ ਜੋਗ ਧਿਆਨ ਚਿਤ ਲਾਇਆ ਬਿਨ ਬੈਰਾਗ ਨਾ ਛੂਟ ਸਮਾਇਆ ਕੈਸੇ ਜੀਵਨ ਹੋਏ ਹਮਾਰਾ ਜਬ ਨਾ ਹੋਏ RAM ਨਾਮ ਆਧਾਰਾ ਰਹਾਉ ਕੋ ਕਬੀਰ ਖੋਜੂੰ ਅਸਮਾਨ RAM ਸਮਾਨ ਨ ਦੇਖੋ ਆਨ ਗਉੜੀ ਕਬੀਰ ਜੀ ਜੇ ਸਿਰ ਰਚ ਰਚ ਬੰਧ ਤਪਾਗ ਸੋ ਸਿਰ ਚੁੰਚ ਸਵਾਰਹਿ ਕਾਗ ਇਸ ਤਨ ਧਨ ਕੋ ਕਿਆ ਗਰਬਈਆ RAM ਨਾਮ ਕਾਹੇ ਨਾ ਦ੍ਰਿੜਿਆ ਰਹਾਉ ਕਹਿਤ ਕਬੀਰ ਸੁਨਹੁ ਮਨ ਮੇਰੇ ਈ ਹਵਾਲ ਹੋẽਗੇ ਤੇਰੇ